सत श्री अकाल जी। ਆਪਾਂ ਬਣਾਉਣੇ ਆ ਜੀ ਅੱਜ ਲੇਟੀ ਆਪਾਂ ਬਣਾਵਾਂਗੇ ਜੀ। ਜਿੱਦਾਂ ਆਪਾਂ ਨੂੰ ਰੇਸ਼ਾ ਖੰਗ ਜ਼ੁਕਾਮ ਹੋਇਆ ਹੁੰਦਾ ਠੰਡ ਦੇ ਵਿੱਚ, ਤੇ ਉਹ ਕਈ ਵਾਰੀ ਆਪਾਂ ਨੂੰ ਸਬਜ਼ੀ ਦਾਲ ਨਾਲ ਰੋਟੀ ਖਾਣ ਨੂੰ ਨਹੀਂ ਦਿਲ ਕਰਦਾ, ਤੇ ਆਪਾਂ ਇਹ ਜਿਹੜੀ ਲੇਟੀ ਆ ਤੇ ਫਿਰ ਉਸ ਸਮੇਂ ਖਾ ਸਕਦੇ ਆ। ਤੇ ਇਹਦੇ ਲਈ ਲਿਆ ਮੈਂ ਪਾਣੀ ਲੈ लिया, आप एक पैन ले लिया, ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਲਿਆ। ਤੇ ਮੈਂ ਗੁੜ ਵਾਲੀ ਬਣਾਉਂਗੀ ਲੇਟੀ ਜਿਹੜੀ ਆ, ਖੰਡ ਨਹੀਂ ਪਾਉਣੀ ਹੈਗੀ ਆਪਾਂ। ਤੇ ਪਾਣੀ ਆਪਾਂ ਥੋੜਾ ਜਿਹਾ ਪਹਿਲਾਂ ਲੈ ਲਿਆ ਤੇ ਇਹਦੇ ਵਿੱਚ ਮੈਂ ਗੁੜ ਲੈ ਲਿਆ। ਤੁਸੀਂ ਆਪਣੇ ਜਿੰਨਾ ਕੁ ਗੁੜ ਮਿੱਠਾ ਪਾਉਣਾ ਆ ਉਹਦੇ ਵਿੱਚ ਉਨਾ ਕੁ ਪਾ ਲਓ। ਤੇ ਆਪਾਂ ਜਿਹੜਾ ਗੁੜ ਆ ਇਹਨੂੰ ਪਾਣੀ ਦੇ ਵਿੱਚ ਇਹਨੂੰ ਥੋੜਾ ਆਪਾਂ ਇਹਨੂੰ ਕਾੜ ਲਾਂਗੇ, मतलब कि ਇਹਨੂੰ ਖੋਰਨਾ ਆ ਆਪਾਂ, ਕੋਈ ਚਾਣੀ ਵਗੈਰਾ ਨਹੀਂ ਬਣਾਉਣੀ। ਗੁੜ ਨੂੰ ਸਿਰਫ ਆਪਾਂ ਇਹਦੇ ਵਿੱਚ ਖੋਰਨਾ ਆ। ਤੇ ਗੁੜ ਨੂੰ ਆਪਾਂ ਜਿਹੜਾ ਆ ਖੋਰ